Hi guys, how are you? Hello ਬੱਚੋ ਕਿਵੇਂ ਹੋ ਤੁਸੀਂ ਸਾਰੇ? ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਕਲਾਸ 'ਚ। ਆਪਾਂ ਕਰ ਰਹੇ ਸੀ 3rd ਕਲਾਸ ਦੀ ਬੁੱਕ ਮਾਈ ਵਰਲਡ ਤੇ ਹੁਣ ਆਪਾਂ ਉਹਦਾ 15th ਲੈਸਨ ਸ਼ੁਰੂ ਕਰਨ ਜਾ ਰਹੇ ਹਾਂ, ਅ ਟੂਰ ਟੂ ਸ਼੍ਰੀ ਅੰਮ੍ਰਿਤਸਰ ਸਾਹਿਬ। ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਟੂਰ ਦਾ ਟ੍ਰਿਪ। Sukhwinder and Aman are students of government primary school phase 3-8 ਇੱਥੇ B ਆਏਗਾ 3B1 ਮੋਹਾਲੀ ਤੇ ਹੁੰਦਾ ਕੀ ਹੈ ਸੁਖਵਿੰਦਰ ਅਤੇ ਅਮਨ ਸਰਕਾਰੀ ਪ੍ਰਾਇਮਰੀ ਸਕੂਲ ਫੇਜ਼ 3B1 ਮੋਹਾਲੀ ਦੇ ਵਿਦਿਆਰਥੀ ਨੇ। Their teacher Srimati Rishma Sharma told that their class will be taken to Sri Amritsar Sahib on a tour। ਤੇ ਉਹਨਾਂ ਦੇ ਅਧਿਆਪਕ ਸ਼੍ਰੀਮਤੀ ਰਿਸ਼ਮਾ ਸ਼ਰਮਾ ਨੇ ਦੱਸਿਆ ਕਿ ਉਹਨਾਂ ਦੀ ਜਮਾਤ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਟੂਰ ਤੇ ਲੈ ਕੇ ਜਾਇਆ ਜਾਏਗਾ। Aman was very happy, Aman बहुत खुश ਸੀ, but he felt sorry for his friend Sukhwinder who was not going with them। ਉਹ ਤਾਂ ਖੁਸ਼ ਸੀ ਪਰ ਉਸਨੂੰ ਇਸ ਗੱਲ ਦਾ ਦੁੱਖ ਸੀ ਕਿ ਉਸਦਾ ਦੋਸਤ ਸਭ ਤੋਂ ਗੂੜਾ ਮਿੱਤਰ ਸੁਖਵਿੰਦਰ ਨਾਲ ਨਹੀਂ ਜਾ ਸਕਦਾ ਕਿਉਂਕਿ ਉਹ ਬਿਮਾਰ ਸੀ। Sukhwinder was suffering from fever for last 2 days and doctor had advised him rest। ਸੁਖਵਿੰਦਰ 2 ਦਿਨਾਂ ਤੋਂ ਬੁਖਾਰ ਸੀ ਉਹਨੂੰ ਤੇ ਡਾਕਟਰ ਨੇ ਉਹਨੂੰ ਆਰਾਮ ਕਰਨ ਲਈ ਕਿਹਾ ਹੋਇਆ ਸੀ। Aman asked Sukhwinder not to worry and promised to tell him the things about the tour after coming back। ਪਰ ਅਮਨ ਨੇ ਸੁਖਵਿੰਦਰ ਨਾਲ ਵਾਅਦਾ ਕੀਤਾ ਕਿ ਤੂੰ ਉਦਾਸ ਨਾ ਹੋ, ਮੈਂ ਵਾਪਸ ਆ ਕੇ ਟੂਰ ਬਾਰੇ ਸਾਰੀਆਂ ਗੱਲਾਂ ਦੱਸਾਂਗਾ ਤੇ ਤੈਨੂੰ ਬੈਠ ਕੇ ਸੁਣਾਵਾਂਗਾ। Aman went on the tour with his class। ਅਮਨ ਸਾਰੇ ਬੱਚਿਆਂ ਨਾਲ ਟੂਰ ਤੇ ਚਲਾ ਗਿਆ ਜਮਾਤ ਦੇ ਬੱਚਿਆਂ ਨਾਲ। After coming back, he went to Sukhwinder's house। ਟੂਰ ਤੋਂ ਵਾਪਸ ਆ ਕੇ ਉਹ ਸੁਖਵਿੰਦਰ ਦੇ ਘਰ ਆਇਆ। Sukhwinder was very eager to know about Shri Amritsar Sahib। ਤੇ ਸੁਖਵਿੰਦਰ ਅਮਨ ਕੋਲੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਬਾਰੇ ਜਾਣਨ ਲਈ ਬਹੁਤ ਉਤਸੁਕ ਸੀ, ਬਹੁਤ ਉਤਾਵਲਾ ਹੋਇਆ ਸੀ। ਸੁਖਵਿੰਦਰ ਕਹਿੰਦਾ ਹੈ ਅਮਨ when did you come back? ਸੁਖਵਿੰਦਰ ਕਹਿੰਦਾ ਹੈ ਅਮਨ ਤੁਸੀਂ ਕਦੋਂ ਵਾਪਸ ਆਏ? ਅਮਨ ਕਹਿੰਦਾ ਹੈ we came back yesterday afternoon। ਅਸੀਂ ਕੱਲ ਦੁਪਹਿਰ ਵਾਪਸ ਆਏ। ਸੁਖਵਿੰਦਰ Shri Amritsar Sahib is far away। How did you go there? ਫਿਰ ਸੁਖਵਿੰਦਰ ਪੁੱਛਦਾ ਹੈ ਅੱਛਾ ਅਮਨ ਅੰਮ੍ਰਿਤਸਰ ਤਾਂ ਬਹੁਤ ਦੂਰ ਹੈ, ਉੱਥੇ ਜਾਣ ਲਈ ਤੁਸੀਂ ਕਿਹੜੇ ਸਾਧਨ ਦੀ ਵਰਤੋਂ ਕੀਤੀ ਆ, ਤੁਸੀਂ ਕਿੱਦਾਂ ਗਏ? ਫਿਰ ਅਮਨ ਦੱਸਦਾ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ is 240 kilometers from ਮੋਹਾਲੀ ਜਾਂ ਅਜੀਤਗੜ੍ਹ। ਮੋਹਾਲੀ ਤੋਂ ਅੰਮ੍ਰਿਤਸਰ ਲਗਭਗ 240 ਕਿਲੋਮੀਟਰ ਦੀ ਦੂਰੀ ਤੇ ਹੈ। Rishma madam told in the class that for a short distance we use cycles, rickshaws, auto rickshaw। ਤੇ ਰਿਸ਼ਮਾ ਮੈਡਮ ਨੇ ਨਾ ਕਲਾਸ ਵਿੱਚ ਦੱਸਿਆ ਸੀ ਕਿ ਛੋਟੀ ਦੂਰੀ ਲਈ ਆਪਾਂ ਸਾਈਕਲ, ਰਿਕਸ਼ਾ, ਆਟੋ ਰਿਕਸ਼ਾ ਦੀ ਵਰਤੋਂ ਕਰਦੇ ਹਾਂ। We can use car, jeep, bus, train, etc। ਐਰੋਪਲੇਨ ਵੀ ਹੈ for far off distances। ਤੇ ਜੇ ਅਸੀਂ ਜ਼ਿਆਦਾ ਦੂਰੀ ਤੇ ਜਾਣਾ ਹੋਵੇ ਉਸ ਦੇ ਲਈ ਅਸੀਂ ਕਾਰ, ਜੀਪ, ਬੱਸ, ਰੇਲ ਗੱਡੀ ਤੇ ਹਵਾਈ ਜਹਾਜ਼ ਦੀ ਵਰਤੋਂ ਕਰਦੇ ਹਾਂ। She had told that we would go to Shri Amritsar Sahib by train। ਪਰ ਅਸੀਂ ਅੰਮ੍ਰਿਤਸਰ ਰੇਲ ਗੱਡੀ ਰਾਹੀਂ ਜਾਵਾਂਗੇ, ਇਹ ਟੀਚਰ ਨੇ ਦੱਸਿਆ ਸੀ। Train from Chandigarh to Shri Amritsar Sahib via Mohali goes at 7 AM। ਤੇ ਚੰਡੀਗੜ੍ਹ ਤੋਂ ਅੰਮ੍ਰਿਤਸਰ ਲਈ ਜਿਹੜੀ ਰੇਲ ਗੱਡੀ ਹੈ ਉਹ ਸਵੇਰੇ 7 ਵਜੇ ਜਾਂਦੀ ਹੈ ਮੋਹਾਲੀ ਨੂੰ ਹੋ ਕੇ। Therefore, we all gathered at railway station। ਇਸ ਲਈ ਅੰਮ੍ਰਿਤਸਰ ਜਾਣ ਲਈ ਅਸੀਂ ਸਾਰੇ ਰੇਲਵੇ ਸਟੇਸ਼ਨ ਤੇ ਇਕੱਠੇ ਹੋ ਗਏ। My father took me there by scooter and dropped at the railway station। ਮੈਨੂੰ ਤਾਂ ਮੇਰੇ ਪਿਤਾ ਜੀ ਨੇ ਸਕੂਟਰ ਤੇ ਬਿਠਾ ਕੇ ਸਟੇਸ਼ਨ ਤੇ ਛੱਡਤਾ। The vehicles we use to go from one place to another are called means of transport। ਇਹ ਧਿਆਨ ਰੱਖਿਓ ਬੱਚਿਓ, ਇੱਕ ਥਾਂ ਤੋਂ ਦੂਜੀ ਥਾਂ ਜਾਣ ਲਈ ਅਸੀਂ ਜਿਨ੍ਹਾਂ ਸਾਧਨਾਂ ਦੀ ਵਰਤੋਂ ਕਰਦੇ ਹਾਂ ਉਹਨਾਂ ਨੂੰ ਆਵਾਜਾਈ ਦੇ ਸਾਧਨ ਕਹਿੰਦੇ ਹਾਂ। ਅੱਗੇ Sukhwinder's teacher told that various means of transport are used
to go from one place to another. ਸੁਖਵਿੰਦਰ ਦੀ ਅਧਿਆਪਕ ਨੇ ਦੱਸਿਆ ਸੀ ਵੱਖ-ਵੱਖ ਸਥਾਨਾਂ ਉੱਪਰ ਜਾਣ ਲਈ ਵੱਖ-ਵੱਖ ਸਾਧਨ ਦੀ ਵਰਤੋਂ ਕੀਤੀ ਜਾ ਸਕਦੀ ਹੈ। Let us name them. ਆਓ ਆਪਾਂ ਇਹਨਾਂ ਦੇ ਨਾਂ ਲਿਖੀਏ। ਇੱਕ ਆਪਾਂ ਇਸਤੇਮਾਲ ਕਰ ਸਕਦੇ ਹਾਂ ਕਾਰ, ਸਾਈਕਲ, जीप या बस, रिक्शा, ऑटो रिक्शा या फिर कल्ला रिक्शा। ट्रेन, एरोप्लेन। Sukhwinder, what did you do after reaching the railway station? फिर सुखविंदर ने पूछा, अच्छा रेलवे स्टेशन ते पहुंच के तुसी की कीता? अमन, there was a great rush at the railway station. Railway station ते तो बहुत भीड़ सी. Some people were taking tea at the stalls. ਅਸੀਂ ਦੇਖਿਆ ਵੀ ਕੁਝ ਲੋਕ ਤਾਂ ਚਾਹ ਪੀ ਰਹੇ ਸੀ ਚਾਹ ਵਾਲੇ ਸਟਾਲ ਤੋਂ, ਰੇੜੀ ਤੋਂ, ਸਟਾਲ ਯਾਨੀ ਕਿ ਰੇੜੀ। Some of them were having breakfast ਤੇ ਕੁਝ ਟ੍ਰੇਨ ਦੀ ਉਡੀਕ ਵਿੱਚ ਆਪਣਾ ਨਾਸ਼ਤਾ ਕਰ ਰਹੇ ਸਨ। A newspaper hawker was selling newspaper. ਅਸੀਂ ਆ ਵੀ ਦੇਖਿਆ ਵੀ ਅਖਬਾਰ ਵਾਲਾ ਅਖਬਾਰਾਂ ਵੇਚ ਰਿਹਾ ਸੀ। There was a great hustle and bustle. ਸਟੇਸ਼ਨ ਤੇ ਬਹੁਤ ਚਹਿਲ ਪਹਿਲ ਸੀ। There was a special arrangement of wheelchair for the handicaps. ਜਿਹੜੇ ਰੇਲਵੇ ਸਟੇਸ਼ਨ ਸੀ ਉੱਥੇ ਲੋੜਵੰਦਾਂ ਲਈ ਵੀਲ ਚੇਅਰ ਜਿਹਦੇ ਤੇ ਬੈਠ ਜੋ ਚੱਲ ਨਹੀਂ ਸਕਦੇ ਉਹਦੇ ਤੇ ਬੈਠ ਕੇ ਉਹ ਜਾ ਸਕਦੇ ਸੀ ਤੇ ਵੀਲ ਚੇਅਰ ਦਾ ਵੀ ਖਾਸ ਪ੍ਰਬੰਧ ਸੀ। Ask your grandparents what means of transport had been used by them when they were young. ਹੁਣ ਤੁਸੀਂ ਆਪਣੇ ਨਾਨਾ ਨਾਨੀ ਜਾਂ ਦਾਦਾ ਦਾਦੀ ਨੂੰ ਪੁੱਛੋ ਕਿ ਜਦੋਂ ਛੋਟੇ ਹੁੰਦੇ ਸਨ ਤਾਂ ਉਹ ਇੱਕ ਥਾਂ ਤੋਂ ਦੂਜੀ ਥਾਂ ਲਈ ਜਾਣ ਲਈ ਕਿਹੜੇ ਸਾਧਨਾਂ ਦੀ ਵਰਤੋਂ ਕਰਦੇ ਸੀ। ਮੈਂ ਆਪਣੇ ਨਾਨਾ ਨਾਨੀ ਦਾਦਾ ਦਾਦੀ ਨੂੰ ਪੁੱਛਿਆ, ਉਹਨਾਂ ਨੇ ਦਿੱਤਾ ਜਵਾਬ ਕਿ ਬੇਟਾ ਇੱਕ ਤਾਂ ਐਨੀਮਲਸ ਨੂੰ ਯੂਜ਼ ਕਰਦੇ ਸੀ, ਜਾਨਵਰਾਂ ਨੂੰ। ਜੇ ਆਪਾਂ ਸਮੁੰਦਰ ਦੇ ਕਿਨਾਰੇ ਹੈਗੇ ਆ ਤਾਂ ਫੈਰੀ ਵੀ ਯੂਜ਼ ਹੁੰਦੀ ਸੀ, ਇੱਕ ਤਰੀਕੇ ਦੀ ਬੋਟ ਹੋ ਗਈ, ਜਾਂ ਫਿਰ ਅਸੀਂ ਬੋਟਸ ਕਹਿ ਸਕਦੇ ਆ। ਫਿਰ ਆਰਾਮ ਨਾਲ ਅੱਗੇ ਚੱਲਦੇ ਚੱਲਦੇ ਮੋਟਰ ਬਾਈਕਸ ਵੀ ਆ ਗਏ। ਠੀਕ ਹੈ, ਰਿਕਸ਼ਾ ਹੁੰਦੇ ਸੀ ਜਾਂ ਸਾਈਕਲ ਹੁੰਦੇ ਸੀ, ਪਹਿਲਾਂ ਬਹੁਤ ਪਹਿਲਾਂ ਹੁੰਦੇ ਸੀ। ਇੱਕ ਤਰੀਕੇ ਦੀ ਰੇਲ ਗੱਡੀ ਵੀ ਹੁੰਦੀ ਸੀ, ਉਹਨੂੰ ਟ੍ਰੈਮ ਕਹਿੰਦੇ ਆ ਬੱਚਿਓ। ਠੀਕ ਹੈ, ਤੇ ਰਿਕਸ਼ਾ ਹੱਥਾਂ ਨਾਲ ਚੱਲਣ ਵਾਲੇ ਹੋ ਗਏ। ਜੇ ਆਪਾਂ ਗੱਲ ਕਰੀਏ ਹੋਰ ਚੀਜ਼ਾਂ ਦੀ ਤਾਂ ਬੁਲਕ ਕਾਰਟਸ ਵੀ ਹੁੰਦੇ ਸੀ ਜਿਹੜੇ ਅੱਜ ਵੀ ਚੱਲਦੇ ਨੇ ਤੇ ਇਹ ਜੀਆਂ ਚੀਜ਼ਾਂ ਉਹ ਇਸਤੇਮਾਲ ਕਰਦੇ ਸੀ ਜਾਂ ਘੋੜੇ ਤੇ ਬੈਠ ਕੇ ਜਾਂਦੇ ਸੀ। ਅੱਗੇ ਫੋਰ ਟੀਚਰ, ਆ ਦੇਖੋ ਬੱਚਿਓ ਸੀਨ ਐਟ ਰੇਲਵੇ ਸਟੇਸ਼ਨ ਦਾ ਦ੍ਰਿਸ਼ ਦਰਸਾਇਆ ਹੋਇਆ। ਦਿਸ ਇਜ਼ ਅ ਪਿਕਚਰ ਆਫ ਰੇਲਵੇ ਸਟੇਸ਼ਨ, ਇਹ ਇੱਕ ਰੇਲਵੇ ਸਟੇਸ਼ਨ ਦੀ ਤਸਵੀਰ ਹੈ। ਪੀਪਲ ਆਰ ਬਿਜ਼ੀ ਇਨ ਡਿਫਰੈਂਟ ਵਰਕਸ, ਲੋਕ ਵੱਖ-ਵੱਖ ਕੰਮਾਂ ਵਿੱਚ ਰੁੱਝੇ ਹੋਏ ਨੇ। ਚਿਲਡਰਨ ਆਰ ਵੈਰੀ ਇਮੈਜਿਨੇਟਿਵ, ਬੱਚੇ ਬਹੁਤ ਕਲਪਨਾਸ਼ੀਲ ਹੁੰਦੇ ਨੇ। The children should be encouraged by showing the picture to write what the people in the picture are doing. ਤੇ ਜਿਹੜੇ ਬੱਚੇ ਨੇ ਉਹਨਾਂ ਨੂੰ ਤਸਵੀਰ ਵਿਖਾ ਕੇ ਇਸ ਬਾਰੇ ਪੁੱਛਿਆ ਜਾਏ ਵੀ ਬੱਚਿਓ ਆ ਦੱਸੋ ਇੱਥੇ ਕੌਣ-ਕੌਣ ਕੀ ਕਰ ਰਿਹਾ ਹੈ। They should write themselves about it. ਫਿਰ ਉਹ ਆਪਣੇ ਆਪ ਇਹਦੇ ਬਾਰੇ ਲਿਖਣ। ਆਓ ਲਿਖੀਏ ਇੱਥੇ persons work, person work, ਕੌਣ ਕੀ ਕਰ ਰਿਹਾ ਇੱਥੇ ਆਪਾਂ ਲਿਖਾਂਗੇ। ਦੇਖੋ ਕੀ ਹੋ ਰਿਹਾ, ਇਹ ਸਮਾਨ ਲੈ ਕੇ ਜਾ ਰਿਹਾ ਹੈ, ਇਹ ਲਾਈਨ 'ਚ ਲੱਗੇ ਹੋਏ ਨੇ, ਟਿਕਟ ਲੈ ਰਹੇ ਨੇ, ਇਹ ਟ੍ਰੇਨ ਦਾ ਵੇਟ ਕਰ ਰਹੇ ਨੇ, ਆ ਟਿਕਟ ਦਿਖਾ ਰਹੇ ਨੇ, ਆ ਬੈਠੇ ਹੋਏ ਸ਼ਾਇਦ ਖਾਣਾ ਖਾ ਰਹੇ ਨੇ, ਵੇਟ ਕਰ ਰਹੇ ਨੇ, ਆ ਅਖਬਾਰ ਪੜ੍ਹ ਰਹੇ ਨੇ। ਆਓ ਲਿਖੀਏ ਇੱਥੇ ਨੰਬਰ 1 some people, ਕੁਝ ਲੋਕ ਕੀ ਕਰ ਰਹੇ ਸੀ, drinking tea। फिर some people, कुछ लोग having breakfast, खाना खा रहे सी। फिर some people standing in
क्यू क्यू ਦਾ ਮਤਲਬ ਹੁੰਦਾ ਬੱਚਿਓ ਕਤਾਰ ਵਿੱਚ ਖੜੇ ਸੀ ਤੇ ਟਿਕਟ ਲੈਣ ਲਈ ਉਹ ਉੱਥੇ ਵੇਟ ਕਰ ਰਹੇ ਸੀ। ਫੇਰ ਲਿਖ ਦਾਂਗੇ a man, ਇੱਕ ਬੰਦਾ, he was carrying, ਉਹ ਚੱਕ ਰਿਹਾ ਸੀ luggage। लगेज का मतलब समान चुक के एक थां तो दूजी थां लेके जा रहा सी। तुसी देखे होने रेलवे स्टेशन ते। पंजवीं गल, some people, कुछ लोग, waiting for train, ट्रेन ਲਈ वेट कर रहे सी। a man या फिर हॉकर भी कह सकते हैं। एक ਤਾਂ ਸੈਲਿੰਗ ਟੀ, ਇੱਕ ਬੰਦਾ ਟੀ ਵੇਚ ਰਿਹਾ ਸੀ, ਚਾਹ, ਇੱਕ ਵੇਚ ਰਿਹਾ ਸੀ ਨਿਊਜ਼ਪੇਪਰ। ਠੀਕ ਹੈ ਬੱਚਿਓ, ਆ ਹੋ ਗਿਆ ਜੋ ਅਸੀਂ ਦੇਖਿਆ। ਅੱਗੇ ਸੁਖਵਿੰਦਰ, when did the train arrive? ਸੁਖਵਿੰਦਰ ਨੇ ਪੁੱਛਿਆ, ਅੱਛਾ ਫਿਰ ਗੱਡੀ ਕਦੋਂ ਆਈ? ਅਮਨ, the train arrived at right time. ਅਮਨ ਨੇ ਦੱਸਿਆ ਗੱਡੀ ਤਾਂ ਠੀਕ ਸਮੇਂ ਤੇ ਆ ਗਈ। Our bogie was D5, यानी साडा डब्बा सी D5। जिवें तुहाडी क्लास दे नाम हुंदे ने, नंबर हुंदे ने, ਉਹ ਵੀ ਟ੍ਰੇਨ ਵਿੱਚ ਡਿਫਰੈਂਟ ਡੱਬਿਆਂ ਦੇ ਡਿਫਰੈਂਟ ਵੱਖ-ਵੱਖ ਡੱਬਿਆਂ ਦੇ ਵੱਖ-ਵੱਖ ਨਾਮ ਹੁੰਦੇ ਨੇ। The teacher read out everybody's name, ਤੇ ਅਧਿਆਪਕ ਨੇ ਸਾਰਿਆਂ ਦੇ ਨਾਮ ਪੜ੍ਹੇ। We took our seats, ਉਸ ਤੋਂ ਬਾਅਦ ਅਸੀਂ ਆਪੋ ਆਪਣੀਆਂ ਸੀਟ ਤੇ ਜਾ ਕੇ ਬੈਠ ਗਏ। The train was very neat and clean from inside. ਗੱਡੀ ਵਿੱਚ ਸਫਾਈ ਦਾ ਪੂਰਾ ਪ੍ਰਬੰਧ ਸੀ ਤੇ ਵਧੀਆ ਸੀ। ਸੁਖਵਿੰਦਰ ਫਿਰ ਪੁੱਛਦਾ ਹੈ, I am too eager. Tell me more. What happened next? ਸੁਖਵਿੰਦਰ ਕਹਿੰਦਾ ਮੈਨੂੰ ਬਹੁਤ ਉਤਸੁਕਤਾ ਹੋ ਰਹੀ ਹੈ। ਹੋਰ ਦੱਸ, ਛੇਤੀ ਦੱਸ, ਅੱਗੇ ਕੀ ਹੋਇਆ? ਅਮਨ, Yes, on the way we saw many fields and vehicles. ਹਾਂਜੀ, ਅਸੀਂ ਰਸਤੇ ਵਿੱਚ ਬਹੁਤ ਸਾਰੇ ਖੇਤ ਤੇ ਵਾਹਨ ਦੇਖੇ। We looked outside. It seemed as if trees were running behind. ਬਾਹਰ ਵੇਖਣ ਤੇ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਰੁੱਖ ਭੱਜ ਰਹੇ ਹੋਣ। The farmers were plowing the field. ਅਸੀਂ ਵੇਖਿਆ ਕਿ ਕਿਸਾਨ ਟਰੈਕਟਰਾਂ ਰਾਹੀਂ ਆਪਣੇ ਖੇਤਾਂ ਵਿੱਚ ਵਾਹੀ ਕਰ ਰਹੇ ਸਨ। One farmer was driving a bullock cart. ਤੇ ਇੱਕ ਜਿਹੜਾ ਕਿਸਾਨ ਸੀ ਉਹ ਆਪਣੇ ਬਲਦ ਗੱਡੀ ਵੀ ਲਿਜਾ ਰਿਹਾ ਸੀ। Milkmen were going to city. ਜਿਹੜੇ ਦੁੱਧ ਵਾਲੇ ਸੀ ਉਹ ਆਪਣੀ ਸਾਈਕਲ ਤੇ ਜਾਂ ਵੈਸੇ ਦੁੱਧ ਲੈ ਕੇ ਜਾ ਰਹੇ ਸੀ। Carrying their milk pots on their cycle। ਆ ਦੇਖੋ, ਯਾਨੀ ਕਿ ਜਿਹੜੇ ਦੁੱਧੀ ਸੀ ਉਹ ਆਪਣੀ ਸਾਈਕਲਾਂ ਤੇ ਢੋਲ ਦੇ ਵਿੱਚ ਦੁੱਧ ਲੈ ਕੇ ਜਾ ਰਹੇ ਸੀ ਸ਼ਹਿਰਾਂ ਵੱਲ ਨੂੰ। We reached Amritsar railway station at 11:30 AM. ਤੇ ਅਸੀਂ ਸਵੇਰੇ 11:30 ਵਜੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਪਹੁੰਚ ਗਏ। Activity: cut the picture of means of transport from newspaper or magazine, paste them below and write their names. ਤੇ ਬੱਚਿਓ ਇੱਥੇ ਕਿਹਾ ਗਿਆ ਵੀ ਤੁਸੀਂ ਅਖਬਾਰਾਂ ਚੋਂ ਜਾਂ ਉਂਝ ਕੁਝ ਸਾਧਨ ਜਿਹੜੇ ਜਿਨ੍ਹਾਂ ਵਿੱਚ ਆਪਾਂ ਜਾਂਦੇ ਆਂ, ਆਵਾਜਾਈ ਦੇ ਸਾਧਨ, ਉਹਨਾਂ ਦੀਆਂ ਤਸਵੀਰਾਂ ਕੱਟ ਕੇ ਇੱਥੇ ਚਿਪਕਾਣੀਆਂ ਨੇ। ਆਓ ਆਪਾਂ ਕੁਝ ਨਾਮ ਲਿਖ ਦਈਏ ਕਿਹੜੇ ਆਵਾਜਾਈ ਦੇ ਸਾਧਨ ਹੁੰਦੇ ਨੇ। ਕਾਰ, एरोप्लेन, बस, ट्रक, टैक्सी, हेलीकॉप्टर, वैन, शिप, साइकिल, रिक्शा, ऑटो रिक्शा। ठीक है बच्चों, ਇਹ ਹੋ ਗਏ ਆਵਾਜਾਈ ਦੇ ਸਾਧਨ ਤੇ ਇਹ ਸੀ ਅੱਜ ਦੀ ਕਲਾਸ। ਹੁਣ ਆਪਾਂ ਅਗਲੀ ਕਲਾਸ ਮਿਲਾਂਗੇ, ਤਦ ਤੱਕ ਆਪਣਾ ਧਿਆਨ ਰੱਖਿਓ। ਬਾਏ ਬਾਏ।